ਲਓ ਜੀ ਵੀਵਰਸ, ਆਪਾਂ ਅੱਜ ਬਣਾ ਰਹੇ ਹਾਂ ਜੋ ਹੋਲੀ ਸਪੈਸ਼ਲ ਗੁਜੀਆ। ਜਿਹੜੀਆਂ ਗੁਜੀਆ ਮੈਂ ਬਣਾਈਆਂ, ਮਾਵਾ ਗੁਜੀਆ ਬਣਾਈ ਹੈ, ਤਾਂ ਜਿਹੜੀਆਂ ਕੁਛ ਮੈਂ ਚਾਸ਼ਨੀ ਵਾਲੀਆਂ ਬਣਾਈਆਂ, ਕੁਛ ਮੈਂ ਵਿਦਾਊਟ ਚਾਸ਼ਨੀ ਤੋਂ ਬਣਾਈਆਂ, ਤਾਂ ਇਹਦਾ ਜੇ ਆਪਾਂ ਟੈਕਸਚਰ ਵਿਖਾਈਏ ਤਾਂ ਵੇਖੋ, ਅੰਦਰ ਤੱਕ ਐਨ ਵਧੀਆ ਭਰੀ ਹੋਈ ਹੈ ਮਾਵੇ ਨਾਲ, ਬੜੀ ਵਧੀਆ ਬਣੀ ਹੈ, ਅਤੇ ਬਾਹਰੋਂ ਪੂਰੀ ਕ੍ਰਿਸਪੀ ਹੈ ਅਤੇ ਅੰਦਰੋਂ ਪੂਰੀ ਐਨ ਵਧੀਆ ਟੇਸਟੀ ਹੈ। ਤਾਂ ਇਸ ਹੋਲੀ ਤੁਸੀਂ ਵੀ ਜ਼ਰੂਰ ਬਣਾਉਣਾ। ਤਾਂ ਆਓ ਫਿਰ ਆਪਾਂ ਵੇਖੀਏ ਵੀ ਇਹ ਆਪਾਂ ਨੂੰ ਗੁਜੀਆ ਆਪਾਂ ਕਿਸ ਤਰ੍ਹਾਂ ਬਣਾਵਾਂ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ, ਪਰਮਜੀਤ ਸਿੱਧੂ ਦੀ ਕਿਚਨ ਦੇ ਵਿੱਚ ਤੁਹਾਡਾ ਬਹੁਤ ਬਹੁਤ ਸਵਾਗਤ ਹੈ। ਵੀਵਰਸ, ਅੱਜ ਆਪਾਂ ਬਣਾਵਾਂਗੇ ਹੋਲੀ ਸਪੈਸ਼ਲ ਮਾਵਾ ਗੁਜੀਆ, ਜਿਹੜੀਆਂ ਮੈਂ ਦੋ ਤਰ੍ਹਾਂ ਦੀਆਂ ਬਣਾ ਰਹੀ ਹਾਂ। ਗੁਜੀਆ ਬਣਾਉਣ ਲਈ ਆਪਾਂ 500 ਗ੍ਰਾਮ ਲਿਆ ਮੈਦਾ, 500 ਗ੍ਰਾਮ ਮੈਦਾ ਮਤਲਬ 3 ਕੱਪ ਲੈ ਲਏ ਸੀਗੇ ਮਿਣ ਕੇ। ਤਾਂ 150 ਗ੍ਰਾਮ ਆਪਾਂ ਲਈਏ ਸੂਜੀ, 200 ਗ੍ਰਾਮ ਆਪਾਂ ਲਿਆ ਚੀਨੀ ਦਾ ਪਾਊਡਰ, ਰੈਗੂਲਰ ਵਾਲੀ ਚੀਨੀ ਲੈ ਕੇ ਉਹਨੂੰ ਮਿਕਸੀ ਦੇ ਵਿੱਚ ਘੁਮਾ ਲਿਆ ਸੀ, 1 ਨਾਰੀਅਲ ਦਾ ਖੋਪੇ ਦੀ ਗਰੀ ਲੈ ਕੇ ਅਤੇ ਉਹਨੂੰ ਆਪਾਂ ਕੱਦੂਕਸ ਕਰ ਲਿਆ ਸੀਗਾ, ਥੋੜ੍ਹੇ ਜਿਹੇ ਆਪਾਂ ਲੈ ਲਿਆ ਕਿਸ਼ਮਿਸ਼, ਉਹਨਾਂ ਨੂੰ ਬਰੀਕ ਕਟਿੰਗ ਕਰ ਲਈ ਸੀਗੀ, ਥੋੜ੍ਹੀ ਕਟਿੰਗ ਕੀਤੀ ਹੋਈ ਨਾ ਗੁਜੀਆ ਦੀ ਫੀਲਿੰਗ ਦੇ ਵਿੱਚ ਬਹੁਤ ਵਧੀਆ ਲੱਗਦੀ ਹੈ ਟੇਸਟੀ ਇਹ ਕਿਸ਼ਮਿਸ਼। ਥੋੜ੍ਹੇ ਜਿਹੇ ਬਦਾਮ ਆਪਾਂ ਲੈ ਲਏ ਸੀਗੇ ਕਟਿੰਗ ਕਰਕੇ, ਥੋੜ੍ਹੇ ਜਿਹੇ ਆਪਾਂ ਕਾਜੂ ਲੈ ਲਏ ਕਟਿੰਗ ਕਰਕੇ, 3 ਇਲਾਇਚੀਆਂ ਦਾ ਪਾਊਡਰ ਪਾਵਾਂਗੇ ਵਿੱਚ, ਅਤੇ ਫਰਾਈ ਕਰਨ ਵਾਸਤੇ ਆਪਾਂ ਲਿਆ ਘਿਓ, ਬਾਕੀ ਡਰਾਈ ਫਰੂਟ ਤੁਸੀਂ ਆਪਦੀ ਟੇਸਟ ਦੇ ਅਕੋਰਡਿੰਗ, ਆਪਦੀ ਪਸੰਦ ਦੇ ਅਕੋਰਡਿੰਗ ਵਧਾ ਵੀ ਸਕਦੇ ਹੋ ਅਤੇ ਘਟਾ ਵੀ ਸਕਦੇ ਹੋ। ਸਭ ਤੋਂ ਪਹਿਲਾਂ ਆਪਾਂ ਪਰਾਤ ਦੇ ਵਿੱਚ 3 ਕੱਪ ਜਿਹੜਾ ਮੈਦਾ ਆਪਾਂ ਉਹ ਲੈ ਲਵਾਂਗੇ। ਮੈਦਾ ਮੈਂ ਪਹਿਲਾਂ ਹੀ ਛਾਣ ਕੇ ਲਿਆ ਹੋਇਆ, ਤਾਂ ਇਹ 3 ਕੱਪ ਮੈਦਾ, ਤਾਂ ਇਹਦੇ ਵਿੱਚ ਆਪਾਂ 2 ਚੁਟਕੀ ਨਮਕ ਦੀ, ਕਿਉਂਕਿ ਨਮਕ ਪਾਉਣ ਨਾਲ ਬੜਾ ਵਧੀਆ ਟੇਸਟ ਆਉਂਦਾ ਥੋੜ੍ਹਾ ਜਿਹਾ ਬਾਹਰਲੀ ਸਤਰ ਦਾ, ਅਤੇ ਵਿੱਚ ਆਪਾਂ 1/2 ਕੱਪ ਘਿਓ ਦਾ ਪਾ ਕੇ ਇਹਦੇ ਵਿੱਚ ਆਪਾਂ ਨਾ ਗੁਜੀਆ ਦੀ ਮੋਇਣ ਵਾਸਤੇ ਘਿਓ ਪਾਵਾਂਗੇ, ਤਾਂ ਜਿਹੜਾ ਹਲਕੇ ਹੱਥ ਨਾਲ ਸਾਰੇ ਦੇ ਵਿੱਚ ਰਲਾ ਲਾਂਗੇ, ਹਲਕੇ ਹੱਥ ਨਾਲ ਵੀ ਆਪਣੀ ਐਂ ਮੁੱਠੀ ਬੱਝਣੀ ਚਾਹੀਦੀ ਹੈ। ਜੇ ਆਪਾਂ ਗੁਜੀਆ ਖਸਤਾ ਬਣਾਉਣੀ ਹੈ ਬਾਹਰੋਂ ਵਧੀਆ, ਤਾਂ ਆਪਾਂ ਘਿਓ ਪਾਵਾਂਗੇ, ਅਤੇ ਜੇ ਆਪਾਂ ਮੱਠੀਆਂ ਵਗੈਰਾ ਦੇ ਵਿੱਚ ਕ੍ਰਿਸਪੀ ਬਣਾਉਣੀ ਹੈ ਤਾਂ ਫਿਰ ਉਹਦੇ ਵਾਸਤੇ ਆਪਾਂ ਤੇਲ ਪਾਵਾਂਗੇ। ਲਓ ਜੀ, ਆਪਾਂ ਨਾ ਇਹਦਾ ਟਾਈਟ ਜਿਹਾ ਡੋ ਗੁੰਨ ਲਿਆ ਇੱਕ ਨੋਰਮਲ ਪਾਣੀ ਨਾਲ, ਤਾਂ ਉੱਤੋਂ ਆਪਾਂ ਮਸਲਨ ਕਲੋਥ ਨਾਲ ਮਲਮਲ ਦੇ ਕੱਪੜੇ ਨਾਲ ਢੱਕ ਕੇ ਰੱਖ ਦਾਂਗੇ। ਹੁਣ ਕੜਾਹੀ ਨੂੰ ਨਾ ਥੋੜ੍ਹਾ ਜਿਹਾ ਨੀਚੇ ਤੋਂ ਆਪਾਂ ਗਰੀਸ ਕਰ ਲਵਾਂਗੇ, ਤਾਂ ਜਿਹੜੇ ਆਪਣੇ ਕੋਲ ਕਟਿੰਗ ਕੀਤੇ ਹੋਏ ਡਰਾਈ ਫਰੂਟ ਹੈ ਉਹਨਾਂ ਨੂੰ ਆਪਾਂ ਥੋੜ੍ਹਾ ਜਿਹਾ ਹਲਕਾ ਜਿਹਾ ਭੁੰਨ ਲਵਾਂਗੇ। ਜਿਹੜਾ ਭੁੰਨਣ ਨਾਲ ਹੈ ਇਹਨਾਂ ਦੀ ਨਮੀ ਵਗੈਰਾ ਜੇ ਕੋਈ ਹੋਵੇ ਤਾਂ ਵੀ ਨਿਕਲ ਜਾਂਦੀ, ਬਾਕੀ ਭੁੰਨਣ ਨਾਲ ਨਾ ਡਰਾਈ ਫਰੂਟ ਦੀ ਜਿਹੜਾ ਹੈਗਾ ਬੜਾ ਵਧੀਆ ਟੇਸਟ ਆਉਂਦਾ। 2 ਕੁ ਮਿੰਟ ਕਾਜੂ ਅਤੇ ਬਦਾਮ ਭੁੰਨਣ ਤੋਂ ਬਿਨਾਂ ਬਾਅਦ ਆਪਾਂ ਪਾ ਦੇਵਾਂਗੇ ਕਿਸ਼ਮਿਸ਼, ਉਹਨੂੰ ਵੀ ਥੋੜ੍ਹਾ ਜਿਹਾ ਹਲਕਾ ਜਿਹਾ ਸੇਕ ਲਵਾ ਲਾਂਗੇ, ਤਾਂ ਇਹਨਾਂ ਨੂੰ ਆਪਾਂ ਕੱਢ ਲਾਂਗੇ। ਇਹਦੇ ਆਪਾਂ ਵਿੱਚ ਆਪਾਂ ਕਾਜੂ, ਬਦਾਮ, ਚਿਰੌਂਜੀ ਜਾਂ ਕਿ ਪਿਸਤਾ ਕੁਛ ਵੀ ਪਾ ਸਕਦੇ ਹਾਂ ਆਪਦੀ ਪਸੰਦ ਦਾ। ਤਾਂ ਜਿਹੜਾ ਕੱਦੂਕਸ ਕੀਤਾ ਹੋਇਆ ਨਾਰੀਅਲ ਦਾ ਗੋਲਾ ਸੀ ਉਹਨੂੰ ਵੀ ਆਪਾਂ 2 ਕੁ ਮਿੰਟ ਭੁੰਨ ਲਿਆ, ਅਤੇ ਜਦੋਂ ਹਲਕਾ ਜਿਹਾ ਗੋਲਡਨ ਉਹ ਹੋ ਗਿਆ ਤਾਂ ਉਹਨੂੰ ਵੀ ਆਪਾਂ ਕੱਢ ਕੇ ਮਿਕਸਿੰਗ ਬੋਲ ਦੇ ਵਿੱਚ ਪਾ ਲਾਂਗੇ। ਇਹਦੇ ਨਾਲ ਕੀ ਹੁੰਦਾ ਨਾ ਵੀ ਫੀਲਿੰਗ, ਜੇ ਆਪਾਂ ਸਾਰੀ ਭੁੰਨ ਕੇ ਪਾਵਾਂਗੇ ਤਾਂ ਜਦੋਂ ਕੱਚਾਪਨ ਨਹੀਂ ਰਹੂਗਾ ਤਾਂ ਫਿਰ ਫੀਲਿੰਗ ਆਪਣੇ ਅੰਦਰੋਂ ਬਾਹਰੋਂ ਸੌਗੀ ਨਹੀਂ ਹੋਣਗੀਆਂ ਆਪਣੀ ਬਣਾਈ ਹੋਈ ਗੁਜੀਆ। ਹੁਣ 1 ਚਮਚ ਘਿਓ ਪਾ ਲਿਆ ਆਪਾਂ, ਤਾਂ ਘਿਓ ਦੇ ਵਿੱਚ ਆਪਾਂ ਸੂਜੀ ਵੀ ਮੱਠੀ ਮੱਠੀ ਗੈਸ 'ਤੇ, ਸਲੋ ਗੈਸ 'ਤੇ ਹੀ ਆਪਾਂ ਸਾਰੀ ਉਹ ਵੀ ਭੁੰਨ ਲਈ ਹੈ, ਜਦੋਂ ਹਲਕਾ ਜੇ ਗੋਲਡਨ ਕਲਰ ਆ ਗਿਆ ਤਾਂ ਇਹਨੂੰ ਵੀ ਆਪਾਂ ਮਿਕਸਿੰਗ ਬੋਲ ਦੇ ਵਿੱਚ ਪਾ ਲਾਂਗੇ, ਤਾਂ ਇਹਨੂੰ ਵੀ ਕੱਢ ਲਾਂਗੇ। ਤਾਂ ਉਸੇ ਕੜਾਹੀ ਦੇ ਵਿੱਚ ਹੀ ਹੁਣ ਆਪਾਂ ਜਿਹੜਾ ਆਪਣੇ ਕੋਲ ਮਾਵਾ ਹੈ ਮਾਵੇ ਨੂੰ ਪਾ ਕੇ ਵੀ ਆਪਾਂ ਚੰਗੀ ਤਰ੍ਹਾਂ, ਤਾਂ ਇਹਨੂੰ ਵੀ ਆਪਾਂ ਭੁੰਨ ਲਵਾਂਗੇ ਕਿਉਂਕਿ ਮਾਵੇ ਦਾ ਵੀ ਕੱਚਾਪਨ ਨਿਕਲ ਜੂਗਾ। ਤਾਂ ਜਿਹੜਾ ਜਦੋਂ ਇਹ ਭੁੰਨੇ ਹੋਏ ਹੋਣਗੇ ਨਾ ਤਾਂ ਬਹੁਤ ਵਧੀਆ ਟੇਸਟ ਤਾਂ ਆਉਂਦਾ ਹੀ ਆਉਂਦਾ। ਉਸ ਤੋਂ ਬਾਅਦ ਆਪਾਂ ਨਾ ਜਦੋਂ ਇਹ ਗੁਜੀਆ ਬਣਾ ਲਾਂਗੇ ਤਾਂ ਫਿਰ ਭਾਵੇਂ ਆਪਾਂ 15 ਦਿਨਾਂ ਤੱਕ ਵੀ ਰੱਖ ਲਈਏ ਫਿਰ ਵੀ ਆਪਣੀ ਗੁਜੀਆ ਸੌਗੀ ਨਹੀਂ ਹੋਊਗੀ।
ਤਾਂ ਮੱਠੀ ਮੱਠੀ ਗੈਸ 'ਤੇ ਆਪਾਂ ਮਾਵਾ ਵੀ ਸਾਰਾ ਭੁੰਨ ਲਾਂਗੇ। ਬਿਲਕੁਲ ਐਨ ਮੱਠੀ ਮੱਠੀ ਗੈਸ 'ਤੇ ਹੀ ਭੁੰਨਦੇ ਹੋਏ ਇਹਨੂੰ ਇੰਨਾ ਕੁ ਭੁੰਨ ਲਾਂਗੇ ਵੀ ਥੋੜ੍ਹਾ ਜਿਹਾ ਹਲਕਾ ਜਿਹਾ ਨਾ ਗੋਲਡਨ ਵੀ ਹੋ ਜੇ ਅਤੇ ਕਰੰਬਲੀ ਜਿਹਾ ਵੀ ਹੋ ਜੇ ਇਹ, ਵੀ ਜਿਹੜਾ ਇਹਦੇ ਵਿੱਚੋਂ ਨਮੀ ਵਾਲਾ ਪਾਰਟ ਹੈ ਬਿਲਕੁਲ ਖਤਮ ਹੋ ਜੇ। ਲਓ ਜੀ ਪੁੱਜ ਗਿਆ ਬਿਲਕੁਲ, ਤਾਂ ਇਹਨੂੰ ਆਪਾਂ ਹੁਣ ਵੇਖੋ ਕਰੰਬਲੀ ਜਿਹਾ ਹੋ ਗਿਆ ਨਾ, ਤਾਂ ਇਹਨੂੰ ਵੀ ਆਪਾਂ ਮਿਕਸਿੰਗ ਬੋਲ ਦੇ ਵਿੱਚ ਹੀ ਉਸੇ ਤਰ੍ਹਾਂ ਹੀ ਕੱਢ ਲਵਾਂਗੇ। ਹੁਣ ਮਾਵਾ ਤਾਂ ਆਪਣਾ ਇੰਨਾ ਕੁ ਵਧੀਆ ਪੁੱਜ ਗਿਆ ਨਾ ਵੀ ਜਿਹੜਾ ਘਿਓ ਵੀ ਵਿੱਚੋਂ ਸੈਪਰੇਟ ਹੋ ਗਿਆ, ਅਲੱਗ ਹੋ ਗਿਆ, ਤਾਂ ਇਹਨਾਂ ਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ। ਸਾਰਿਆਂ ਨੂੰ ਮਿਕਸ ਕਰਨ ਤੋਂ ਬਾਅਦ ਤਾਂ ਹੁਣ ਜਿਹੜੀ ਆਪਾਂ ਇਸ ਸਟੇਜ 'ਤੇ ਨਾ ਚੀ ਇਹਨੂੰ ਆਪਾਂ ਠੰਡਾ ਹੋਣ ਦੇਵਾਂਗੇ, ਇਹਦੇ ਵਿੱਚ ਚੀਨੀ ਹੁਣੇ ਨਹੀਂ ਮਿਕਸ ਕਰਾਂਗੇ। ਅਗਰ ਚੀਨੀ ਹੁਣੇ ਮਿਕਸ ਕਰ ਦਿੱਤੀ ਤਾਂ ਉਹ ਫਿਰ ਚਾਸਣੀ ਵਾਂਗੂ ਥੋੜ੍ਹਾ ਹਲਕਾ ਗਿੱਲਾਪਨ ਆ ਜੂਗਾ, ਮੈਲਟ ਹੋ ਜੂਗੀ। ਅਤੇ ਵਿੱਚ ਜਿਹੜੀਆਂ ਹੁਣ ਤਿੰਨ ਇਲਾਇਚੀਆਂ ਉਹਨਾਂ ਨੂੰ ਵੀ ਆਪਾਂ ਕੁੱਟ ਲਵਾਂਗੇ, ਤਾਂ ਕੁੱਟਣ ਤੋਂ ਬਾਅਦ ਉਹਨਾਂ ਨੂੰ ਵੀ ਆਪਾਂ ਛਿਲਕੇ ਕੱਢ ਕੇ ਤਾਂ ਚੀਨੀ ਦੇ ਪਾਊਡਰ ਦੇ ਵਿੱਚ ਇਲਾਇਚੀ ਪਾਊਡਰ ਵੀ ਮਿਕਸ ਕਰ ਲਾਂਗੇ। ਜਿੰਨੇ ਨੂੰ ਆਪਣੀ ਸਾਰੀ ਫਿਲਿੰਗ ਰੈਡੀ ਹੋਈ ਹੈ ਤਾਂ ਉਹਨੇ ਨੂੰ ਰੈਸਟ ਵੀ ਮਿਲ ਗਿਆ ਆਪਣੇ ਮੈਦੇ ਨੂੰ, ਤਾਂ ਹੁਣ ਇਹਨੂੰ ਫਿਰ ਤੋਂ ਇੱਕ ਵਾਰੀ ਥੋੜ੍ਹਾ ਜਿਹਾ ਹੱਥ ਨਾਲ ਮਸਲ ਕੇ, ਬਾਹਲਾ ਜ਼ਿਆਦਾ ਨਹੀਂ ਗੁੰਨਾਂਗੇ, ਇਹਨੂੰ ਇਸੇ ਤਰ੍ਹਾਂ ਟਾਈਟ ਹੀ ਰਹਿਣ ਦੇਵਾਂਗੇ। ਅਤੇ ਹੁਣ ਇਹਦੇ ਨਾ ਆਪਾਂ ਨਿੱਕੀਆਂ ਨਿੱਕੀਆਂ ਥੋੜ੍ਹਾ ਜਿਹਾ ਪਹਿਲਾਂ ਇੱਕ ਪੋਰਸ਼ਨ ਲੈ ਲਾਂਗੇ, ਪੋਰਸ਼ਨ ਲੈ ਕੇ ਤਾਂ ਬਾਕੀ ਜਿਹੜਾ ਕੱਪੜਾ ਆਪਣੇ ਕੋਲ ਇਹ ਆਟਾ ਮੈਦਾ ਉਹਨੂੰ ਆਪਾਂ ਉੱਤੋਂ ਫਿਰ ਤੋਂ ਢੱਕ ਦੇਵਾਂਗੇ ਵੀ ਉੱਤੋਂ ਨਾ ਸੁੱਕਾ ਜਿਹਾ ਨਾ ਹੋ ਜਾਵੇ। ਅਤੇ ਇਸ ਤਰ੍ਹਾਂ ਇੱਕ ਰੋਲ ਬਣਾ ਲਾਂਗੇ, ਰੋਲ ਬਣਾ ਕੇ ਤਾਂ ਉਹਦੇ ਇੱਕੋ ਜਿਹੇ ਨਾ ਪੇੜਿਆਂ ਦਾ ਆਟਾ ਕਟਿੰਗ ਕਰ ਲਾਂਗੇ ਆਪਾਂ, ਤਾਂ ਛੋਟੀਆਂ ਛੋਟੀਆਂ ਪੇੜੀਆਂ ਬਣਾ ਲਵਾਂਗੇ ਇੰਨੀਆਂ ਇੰਨੀਆਂ ਪੂੜੀਆਂ ਬਣਾਉਣ ਵਾਸਤੇ ਆਪਾਂ। ਲਓ ਜੀ ਇਸੇ ਤਰ੍ਹਾਂ ਹੀ ਆਪਾਂ ਕਰਦਿਆਂ ਹੋਇਆ ਸਾਰੀਆਂ ਪੂੜੀਆਂ ਬਣਾ ਲਵਾਂਗੇ, ਸਾਰੇ ਪੇੜੇ ਬਣਾ ਲਵਾਂਗੇ ਇੱਕ ਵਾਰੀ, ਕਿਉਂਕਿ ਫਿਰ ਆਸਾਨ ਹੋ ਜਾਂਦਾ ਤਾਂ ਸਾਰੇ ਪੇੜੇ ਵੀ ਆਪਣੇ ਬਣ ਗਏ ਹੈ। ਲਓ ਜੀ ਸਾਰੇ ਪੇੜੇ ਬਣਾ ਕੇ ਆਪਾਂ ਉਸੇ ਤਰ੍ਹਾਂ ਉੱਪਰੋਂ ਕੱਪੜੇ ਨਾਲ ਢੱਕ ਦੇਵਾਂਗੇ, ਤਾਂ ਹੁਣ ਉਹਨੇ ਨੂੰ ਆਪਣੀ ਫੀਲਿੰਗ ਵੀ ਪੂਰੀ ਠੰਡੀ ਹੋ ਚੁੱਕੀ ਹੈ। ਇਹਦੇ ਵਿੱਚ ਆਪਾਂ ਚੀਨੀ ਅਤੇ ਇਲਾਇਚੀ ਵਾਲਾ ਪਾਊਡਰ ਹੈ ਜਿਹੜਾ ਉਹ ਵੀ ਮਿਕਸ ਕਰ ਦੇਵਾਂਗੇ। ਸੋਰੀ ਇੱਥੇ ਮੈਂ ਮਿਕਸਿੰਗ ਬੋਲ ਛੋਟਾ ਲੈ ਬੈਠੀ ਸੀਗੀ ਤਾਂ ਜਿਹਦੇ ਵਿੱਚ ਨਾ ਵੀ ਮਿਲਾਉਣ ਦੇ ਵਿੱਚ ਥੋੜ੍ਹੀ ਦਿੱਕਤ ਆਉਣ ਲੱਗੀ ਤਾਂ ਫਿਰ ਮੈਂ ਵੱਡੇ ਡੋਂਗੇ ਦੇ ਵਿੱਚ ਪਾ ਲਿਆ ਸੀਗਾ ਸਾਰੀ ਫੀਲਿੰਗ ਨੂੰ। ਤਾਂ ਇਹਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰਕੇ ਤਾਂ ਇੱਕ ਸਾਈਡ 'ਤੇ ਕਰ ਦੇਵਾਂਗੇ। ਵੇਖੋ ਹੁਣ ਕਿੰਨੀ ਐਨ ਵਧੀਆ ਸੁੱਕੀ ਸੁੱਕੀ ਫੀਲਿੰਗ ਬਣੀ ਹੈ ਆਪਣੀ, ਇਹਦੇ ਨਾਲ ਆਪਣੀ ਗੁਜੀਆ ਬਹੁਤ ਵਧੀਆ ਬਣ ਗਈਆਂ, ਬਿਲਕੁਲ ਹੀ ਸੌਗੀ ਨਹੀਂ ਹੁੰਦੀਆਂ। ਤਾਂ ਇਸ ਤਰ੍ਹਾਂ ਇੱਕ ਪਤਲੀ ਜੀ ਇੱਕ ਪੇੜੀ ਲਈ ਅਤੇ ਉਹ ਇਸ ਤਰ੍ਹਾਂ ਪੂੜੀ ਬਣਾ ਲਈ ਇੱਕ, ਵੇਖੋ ਬਿਲਕੁਲ ਬਰੀਕ ਪੂੜੀ ਬਣਨੀ ਚਾਹੀਦੀ ਹੈ ਆਪਣੀ, ਕਿਸੇ ਪਾਸਿਓਂ ਐਂ ਨਹੀਂ ਵੀ ਕਿਤੋਂ ਮੋਟੀ ਹੋਵੇ ਜਾਂ ਪਤਲੀ ਹੋਵੇ। ਤਾਂ ਮੇਰੇ ਕੋਲ ਇਹ ਸਾਂਚਾ ਹੈਗਾ ਗੁਜੀਆ ਦੇ ਦਾ ਮੋਲਡ ਹੈਗਾ, ਤਾਂ ਉਹ ਇਸ ਤਰ੍ਹਾਂ ਪੂੜੀ ਵਿੱਚ ਪਾ ਕੇ ਤਾਂ ਇਹਦੇ ਵਿੱਚ ਚਮਚ ਸਵਾ ਕੁ ਚਮਚ ਜਿੰਨੀ ਕੁ ਫੀਲਿੰਗ ਜਿੱਡਾ ਕੁ ਤੁਹਾਡਾ ਸਾਂਚਾ ਹੈਗਾ ਉਨੀ ਕੁ ਫੀਲਿੰਗ ਪਾ ਲਓ। ਤਾਂ ਪਾ ਕੇ ਤਾਂ ਫਿਰ ਇਹਨਾਂ ਨੂੰ ਨਾ ਪਾਣੀ ਵਾਲਾ ਹੱਥ ਲਾ ਦਿਓ ਸਾਈਡਾਂ ਸਾਈਡਾਂ ਤੋਂ ਮੋਲਡ ਦੇ ਜਿੱਥੇ ਕਿਨਾਰੇ ਆਉਂਦੇ ਆ ਉੱਥੋਂ, ਅਤੇ ਇਹਨੂੰ ਆਪਾਂ ਬੰਦ ਕਰ ਦੇਵਾਂਗੇ, ਬੰਦ ਕਰਕੇ ਅਤੇ ਬਿਲਕੁਲ ਟਾਈਟ ਕਰ ਦੇਵਾਂਗੇ। ਅਤੇ ਜਿਹੜਾ ਬਾਹਰ ਆਇਆ ਪੂੜੀ ਦਾ ਹਿੱਸਾ ਉਹਨੂੰ ਆਪਾਂ ਸਾਈਡ ਤੋਂ ਕਟਿੰਗ ਕਰ ਲਾਂਗੇ, ਤਾਂ ਇਹ ਆਟੇ ਦੇ ਵਿੱਚ ਹੀ ਰੱਖ ਦੇਵਾਂਗੇ, ਇਹ ਆਪਾਂ ਦੁਬਾਰਾ ਤੋਂ ਫਿਰ ਤੋਂ ਪੂੜੀਆਂ ਹੀ ਬਣਾ ਲਵਾਂਗੇ। ਵੇਖੋ ਮੋਲਡ ਦੇ ਨਾਲ ਕਿੰਨਾ ਵਧੀਆ ਸਾਈਡਾਂ ਤੋਂ ਡਿਜ਼ਾਇਨ ਆਇਆ, ਬੜੀ ਵਧੀਆ ਬਣੀਆਂ ਪਿਆਰੀਆਂ ਬਣਦੀਆਂ, ਮੋਲਡ ਨਾਲ ਤਾਂ ਬਣਦੀਆਂ ਵੀ ਝਟਪਟ ਹੈ ਗੁਜੀਆ। ਤਾਂ ਇਹਨੂੰ ਆਪਾਂ ਸਾਈਡ 'ਤੇ ਰੱਖ ਦਾਂਗੇ, ਮੈਂ ਇੱਥੇ ਤਿੰਨ ਤਰ੍ਹਾਂ ਦੇ ਤਰੀਕਿਆਂ ਨਾਲ ਦੱਸੂੰਗੀ ਵੀ ਕਿ ਆਪਾਂ ਕਿਸ ਕਿਸ ਤਰ੍ਹਾਂ ਦਾ, ਜੇ ਆਪਣੇ ਕੋਲ ਮੋਲਡ ਨਹੀਂ ਵੀ ਹੈਗਾ ਤਾਂ ਉਸੇ ਤਰ੍ਹਾਂ ਪੂੜੀ ਬਣਾ ਲਈ ਉਹਦੀਆਂ, ਬਿਲਕੁਲ ਪੂਰੀ ਬਣਾ ਕੇ ਅਤੇ ਉਹਦੀਆਂ ਸਾਰੀਆਂ ਸਾਈਡਾਂ 'ਤੇ ਆਪਾਂ ਇਸ ਤਰ੍ਹਾਂ ਗੋਲ ਗੋਲ
ਪਾਣੀ ਵਾਲੀ ਹੱਥ ਲਾ ਦਿੱਤਾ ਵੀ ਜਿਹੜੀ ਆਸਾਨੀ ਨਾਲ ਆਪਣੀ ਪੂੜੀ ਹੈ ਜਿਹੜੀ ਸਾਈਡਾਂ ਤੋਂ ਗੁਜੀਆ ਦੀ ਚਿਪਕ ਸਕੇ। ਤਾਂ ਵਿੱਚ ਇਹਦੇ ਆਪਾਂ ਵਿੱਚ ਫਿਰ ਉਸੇ ਤਰ੍ਹਾਂ ਹੀ ਸੈਂਟਰ ਦੇ ਵਿੱਚ ਆਪਾਂ ਫਿਲਿੰਗ ਰੱਖ ਦਾਂਗੇ। ਲਓ ਜੀ ਫਿਲਿੰਗ ਰੱਖ ਕੇ ਹੁਣ ਅੱਧੀ ਪੂੜੀ ਦੇ ਉੱਤੇ ਹੀ ਦੂਸਰੀ ਇਸ ਤਰ੍ਹਾਂ ਕਰ ਲਵਾਂਗੇ, ਮੋੜ ਲਵਾਂਗੇ। ਤਾਂ ਇਹਨੂੰ ਇੱਕ ਵਾਰੀ ਤਾਂ ਹਲਕੇ ਹੱਥ ਨਾਲ ਨਾ ਪਾਣੀ ਵਾਲੀ ਜਿਹੜੀ ਆਪਣੇ ਕੋਨੇ ਆ ਉਹਨਾਂ ਨੂੰ ਨੱਪ ਲਵਾਂਗੇ। ਤਾਂ ਫਿਰ ਆਪਣੇ ਜਿਹੜਾ ਇੱਕ ਫੋਕ ਹੁੰਦਾ ਕਾਂਟਾ ਉਹਦੇ ਨਾਲ ਸਾਈਡਾਂ ਸਾਈਡਾਂ ਤੋਂ ਇਸ ਤਰ੍ਹਾਂ ਦੱਬ ਦੇਵਾਂਗੇ। ਤਾਂ ਇਹ ਦਬਾਉਣ ਨਾਲ ਵੀ ਬੜਾ ਸੋਹਣਾ ਅਤੇ ਬੜਾ ਵਧੀਆ ਡਿਜ਼ਾਇਨ ਆਉਂਦਾ, ਵੇਖੋ ਹੈ ਬੜਾ ਵਧੀਆ ਡਿਜ਼ਾਇਨ ਆਉਂਦਾ। ਜੇ ਮੋਲਡ ਨਹੀਂ ਤਾਂ ਇਹ ਤਰੀਕਾ ਇਹ ਵੀ ਇੱਕ ਹੈਗਾ। ਇਹ ਹੈ ਮੈਥਡ ਨੰਬਰ 3। ਉਸੇ ਤਰ੍ਹਾਂ ਹੀ ਪੂਰੀ ਬਣਾਈ, ਸਾਈਡਾਂ ਤੋਂ ਪਾਣੀ ਲਾਇਆ ਸਾਰੀਆਂ ਤੋਂ, ਅਤੇ ਇਸ ਤਰ੍ਹਾਂ ਅੱਧੀ ਪੂੜੀ ਨੂੰ ਚੁੱਕਿਆ ਅਤੇ ਉੱਪਰ ਕਰ ਦਿੱਤਾ ਹਲਕੇ ਹੱਥ ਨਾਲ। ਇਹਦੇ ਵੀ ਕੋਨੇ ਪਹਿਲਾਂ ਆਪਾਂ ਦਬਾ ਲਏ ਸਾਰੇ। ਤਾਂ ਹੁਣ ਇੱਕ ਕੋਨੇ ਤੋਂ ਦਬਾਉਂਦੇ ਹੋਏ ਹੱਥ ਨਾਲ ਨੀਚੇ ਨੂੰ ਨੱਪ ਕੇ ਲਿਜਾਂਦੇ ਹੋਏ ਅਤੇ ਇਸ ਤਰ੍ਹਾਂ ਮੋੜ ਕੇ ਉੱਪਰ ਕਰਦੇ ਹੋਏ, ਇਸ ਤਰ੍ਹਾਂ ਵੀ ਬੜਾ ਸੋਹਣਾ ਡਿਜ਼ਾਇਨ ਆਉਂਦਾ ਇਸ ਤਰ੍ਹਾਂ। ਅਤੇ ਇਸ ਤਰ੍ਹਾਂ ਵੀ ਆਪਾਂ ਜੇ ਨਹੀਂ ਵੀ ਸਾਂਚਾ ਹੈਗਾ ਤਾਂ ਆਪਾਂ ਇਹ ਵੀ ਆਪਾਂ ਤਰੀਕਾ ਹੈਗਾ। ਪਰ ਮੈਂ ਜਿਹੜੀਆਂ ਜ਼ਿਆਦਾ ਬਣਾ ਰਹੀ ਹਾਂ ਨਾ, ਮੈਂ ਉਹ ਸਾਂਚੇ ਨਾਲ ਹੀ ਬਣਾ ਰਹੀ ਕਿਉਂਕਿ ਉਹਦੇ ਨਾਲ ਜਲਦੀ ਹੋ ਜਾਂਦਾ। ਵੇਖੋ ਇਹਦੀ ਡਿਜ਼ਾਇਨਿੰਗ ਬਹੁਤ ਸੋਹਣੀ ਆਉਂਦੀ ਹੈ ਇਹਦੀ ਵੀ ਸਾਈਡਾਂ ਸਾਈਡਾਂ ਤੋਂ। ਤਾਂ ਮੈਂ ਸਾਰੀਆਂ ਇਹ ਜ਼ਿਆਦਾਤਰ ਮੈਂ ਸਾਂਚੇ ਨਾਲ ਹੀ ਬਣਾਈਆਂ, ਦੱਸਿਆ ਜ਼ਰੂਰ ਤਿੰਨ ਤਰੀਕਿਆਂ ਨਾਲ ਹੈ ਸਾਰੀਆਂ। ਆਪਾਂ ਗੁਜੀਆ ਜਿਹੜੀ ਫਿਲਿੰਗ ਕਰਕੇ ਤਾਂ ਤਿਆਰ ਕਰ ਲਈ ਹੈ, ਤਾਂ ਹੁਣ ਇਹਨਾਂ ਨੂੰ ਕੱਪੜੇ ਨਾਲ ਉੱਤੋਂ ਹੀ ਫਿਰ ਢੱਕ ਦਿੱਤਾ। ਅਤੇ ਕੜਾਹੀ ਦੇ ਵਿੱਚ ਆਪਾਂ ਘਿਓ ਪਾ ਲਿਆ ਅਤੇ ਬਿਲਕੁਲ ਨਾ ਹਲਕੇ ਜੇ ਗਰਮ ਦੇ ਵਿੱਚ ਹੀ ਆਪਾਂ ਇਹ ਗੁਜੀਆ ਪਾਉਣੀਆਂ ਸ਼ੁਰੂ ਕਰਾਂਗੇ, ਕਿਉਂਕਿ ਬਾਹਲੀ ਤੇਜ਼ ਗੈਸ 'ਤੇ ਪਾਵਾਂਗੇ ਨਾ ਤਾਂ ਇਹਦਾ ਵੀ ਮੈਂ ਤੁਹਾਨੂੰ ਅੱਗੇ ਜਾ ਕੇ ਦੱਸ ਵਿਖਾਉਂਦੀ ਹਾਂ ਟੈਕਸਚਰ ਵੀ ਕਿਉਂ ਆਪਾਂ ਇਹ ਬਿਲਕੁਲ ਥੋੜ੍ਹੇ ਜਿਹੇ ਗਰਮ ਤੇਲ ਘਿਓ ਦੇ ਵਿੱਚ ਪਾਈਆਂ, ਕਿਉਂਕਿ ਹਲਕੇ ਗਰਮ ਘਿਓ ਦੇ ਵਿੱਚ ਪਾ ਕੇ ਤਾਂ ਗੈਸ ਦੀ ਫਲੇਮ ਹੈ ਜਿਹੜੀ ਬਿਲਕੁਲ ਸਲੋ, ਅਤੇ ਜੇ ਆਪਾਂ ਬਿਲਕੁਲ ਧੀਮੀ ਆਂਚ 'ਤੇ ਹੀ ਇਹਨਾਂ ਨੂੰ ਫਰਾਈ ਕਰਾਂਗੇ ਨਾ ਤਾਂ ਇਹ ਇੰਨਾ ਵਧੀਆ ਇਹਦੀ ਬਾਹਰਲੀ ਸਕਿਨ ਬਹੁਤ ਵਧੀਆ ਆਊਗੀ, ਐਨ ਹਲਵਾਈ ਦੀ ਤਰ੍ਹਾਂ ਬਣਨਗੀਆਂ। ਕੋਈ ਐਂ ਨਹੀਂ ਵੀ ਜਿਵੇਂ ਕਈ ਵਾਰੀ ਨਹੀਂ ਸਮੋਸਿਆਂ 'ਤੇ ਜਾਂ ਵੀ ਇਸ ਤਰ੍ਹਾਂ ਗੁਜੀਆ 'ਤੇ ਬਾਹਰਲੀ ਜਿਹੜੀ ਹੁੰਦੀ ਸਕਿਨ ਉਹਦੇ ਉੱਤੇ ਮੋਟੇ ਮੋਟੇ ਫਫੋਲੇ ਜੇ ਬਣ ਜਾਂਦੇ, ਉਸ ਤਰ੍ਹਾਂ ਦੀ ਚੀਜ਼ ਇੱਕ ਵਿਤੇ ਵੀ ਨਹੀਂ ਆਊਗੀ ਆਪਾਂ ਅਗਰ ਆਪਾਂ ਧੀਮੀ ਧੀਮੀ ਆਂਚ 'ਤੇ ਪਕਾਵਾਂਗੇ। ਤਾਂ 2-3 ਮਿੰਟ ਬਾਅਦ ਇਸ ਤਰ੍ਹਾਂ ਆਪਾਂ ਸਪੈਚੁਲਾ ਦੇ ਹਲਕੇ ਹੱਥ ਨਾਲ ਹੀ ਆਪਾਂ ਸਾਈਡਾਂ ਬਦਲੀ ਕਰ ਦਾਂਗੇ। ਤਾਂ ਧੀਮੀ ਧੀਮੀ ਆਂਚ 'ਤੇ ਮੀਡੀਅਮ ਆਂਚ 'ਤੇ ਹੀ ਪਕਾਉਂਦੇ ਹੋਏ ਹਲਕੀਆਂ ਜਿਹੀਆਂ ਜਦੋਂ ਗੋਲਡਨ ਹੋ ਗਈਆਂ ਸੁਨਹਿਰੀ ਹੋ ਗਈਆਂ ਤਾਂ ਫਿਰ ਆਪਾਂ ਇਹਨਾਂ ਨੂੰ ਇਸ ਤਰ੍ਹਾਂ ਝਾਰੇ ਦੇ ਨਾਲ ਬਾਹਰ ਕੱਢ ਲਵਾਂਗੇ। ਲਓ ਜੀ ਵੇਖੋ ਹੁਣ ਇਹ ਨਾ ਜਿਹੜੀਆਂ ਹੈਗੀਆਂ ਇੱਕ ਵਾਰੀ ਤਾਂ ਜਦੋਂ ਆਪਾਂ ਕੱਢਾਂਗੇ ਤਾਂ ਥੋੜ੍ਹੀਆਂ ਜਿਹੀਆਂ ਹਲਕੀਆਂ ਜਿਹੀਆਂ ਗੋਲਡਨ ਹੋਣਗੀਆਂ, ਕਿਉਂਕਿ ਇਹਨਾਂ ਦੀ ਵੈਸੇ ਤਾਂ ਹੀਟ ਦੇ ਵਿੱਚੋਂ ਨਿਕਲੀਆਂ। ਤਾਂ ਜਦੋਂ ਇਹ ਆਪਦੀ ਹੀਟ ਨਾਲ ਵੀ ਇਹਦਾ ਕਲਰ ਹੈ ਜਿਹੜਾ ਇਸ ਤੋਂ ਡਾਰਕ ਹੋ ਜੂਗਾ ਜਦੋਂ ਇਹ ਥੋੜ੍ਹੀ ਦੇਰ ਪਈਆਂ ਰਹਿਣਗੀਆਂ। ਤਾਂ ਹੁਣ ਵੇਖੋ ਥੋੜ੍ਹੀਆਂ ਹਲਕੇ ਲਾਈਟ ਜਿਹੇ ਕਲਰ 'ਚ ਹੈ ਤਾਂ ਇਹਨਾਂ ਦਾ ਕਲਰ ਬਹੁਤ ਵਧੀਆ ਹੋ ਜੂਗਾ ਇਸ ਤੋਂ ਵੀ ਜ਼ਿਆਦਾ। ਤਾਂ ਇਹਨੂੰ ਆਪਾਂ ਸਾਈਡ 'ਤੇ ਕਰ ਦੇਵਾਂਗੇ ਤਾਂ ਦੂਸਰਾ ਪੂਰਾ ਆਪਾਂ ਪਾ ਦੇਵਾਂਗੇ। ਇਹ ਤਾਂ ਹੋ ਗਈਆਂ ਨਾ ਜਿਹੜੀਆਂ ਆਪਾਂ ਵੀ ਨੋਰਮਲ ਫਰਾਈ ਕਰਕੇ ਅਤੇ ਕੱਢ ਲਈਆਂ, ਦੂਜੀਆਂ ਆਪਾਂ ਬਣਾ ਰਹੇ ਹਾਂ ਚਾਸ਼ਨੀ ਵਾਲੀਆਂ। ਤਾਂ ਇਹਨਾਂ ਵਾਸਤੇ ਵੀ ਉਸੇ ਤਰ੍ਹਾਂ ਹੀ ਆਪਾਂ ਗੈਸ ਸਲੋ 'ਤੇ ਹੀ ਆਪਾਂ ਸਾਰਾ ਪ੍ਰੋਸੀਜਰ ਕਰਾਂਗੇ। ਤਾਂ ਹਲਕੀਆਂ ਗੋਲਡਨ ਹੋ ਗਈਆਂ। ਜੇ ਤੁਹਾਡੇ ਕੋਲ ਚਾਸ਼ਨੀ ਕੁਛ ਚੀਜ਼ ਦੀ ਮਠਿਆਈ ਦੀ ਕੋਈ ਪਈ ਹੈ ਤਾਂ ਠੀਕ ਹੈ, ਮੇਰੇ ਕੋਲ ਇਹ ਮੈਂ 2 ਦਿਨ ਪਹਿਲਾਂ ਮਠਿਆਈ ਬਣਾਈ ਸੀ ਉਹਦੀ ਚਾਸ਼ਨੀ ਪਈ ਹੋਈ ਹੈ, ਮੈਂ ਉਹ ਯੂਜ਼ ਕਰ ਰਹੀ ਹਾਂ। ਨਹੀਂ ਤਾਂ 1 ਕੱਪ ਚੀਨੀ ਅਤੇ 1 ਕੱਪ ਪਾਣੀ ਪਾ ਕੇ ਤਾਂ ਉਹਦੀ ਥੋੜ੍ਹੀ ਜਿਹੀ ਹਲਕੀ ਅੱਧੀ ਕਤਾਰ ਦੀ ਚਾਸ਼ਨੀ ਬਣਾ ਲਓ।
ਮੈਂ ਇਹ ਕੋਲੋਂ ਗਰਮ ਧਰ ਦਿੱਤੀ ਸੀਗੀ ਵੀ ਕਿਉਂਕਿ ਗਰਮ ਹੋਊਗੀ ਚਾਸਣੀ ਤਾਂ ਫਿਰ ਥੋੜ੍ਹੀ ਚੰਗੀ ਕੋਟਿੰਗ ਵੀ ਚੰਗੀ ਆ ਜਾਂਦੀ ਇਹਦੇ ਉੱਤੇ। ਲਓ ਜੀ ਇਸ ਤਰ੍ਹਾਂ ਆਪਾਂ ਤੇਲ ਦੇ ਵਿੱਚੋਂ ਕੱਢਦੇ ਹੋਏ ਤਾਂ ਡਾਇਰੈਕਟ ਆਪਾਂ ਚਾਸ਼ਨੀ ਦੇ ਵਿੱਚ ਪਾ ਦੇਵਾਂਗੇ ਵੀ ਥੋੜ੍ਹਾ ਹਲਕਾ ਜਿਹਾ ਬਾਹਰੋਂ ਵੀ ਹੋਵੇ। ਇਹ ਐਂ ਨਹੀਂ ਹੈਗਾ ਕਿ ਵੀ ਜੇ ਚਾਸ਼ਨੀ ਵਾਲੀਆਂ ਤਾਂ ਅੰਦਰੋਂ ਸੌਗੀ ਹੋ ਜਾਣਗੀਆਂ, ਇਹ ਵੀ ਇੰਨੀਆਂ ਟੇਸਟੀ ਬਣਦੀਆਂ ਨਾ ਇਸ ਤਰੀਕੇ ਨਾਲ ਵੀ ਚਾਸ਼ਨੀ ਦੇ ਵਿੱਚ ਆਪਾਂ ਇਹਨਾਂ ਨੂੰ 2 ਕੁ ਮਿੰਟ ਪਏ ਰਹਿਣ ਦੇਵਾਂਗੇ, 2-3 ਮਿੰਟ, ਤਾਂ ਬਾਕੀ ਆਪਾਂ ਇੱਧਰ ਹੀ ਕੱਢ ਲਵਾਂਗੇ। ਹੁਣ ਵੇਖੋ ਜਿਹੜਾ ਪੂਰ ਨਿਕਲਿਆ ਉਹ ਕਿੰਨਾ ਲਾਈਟ ਹੈ ਅਤੇ ਦੂਜਾ ਕਿੰਨਾ ਡਾਰਕ ਹੋ ਚੁੱਕਿਆ, ਤਾਂ ਇਹ ਵੀ ਆਪਾਂ ਇਹਦੇ ਵਿੱਚੋਂ ਕੱਢ ਕੇ ਅਤੇ ਆਪਾਂ ਨਾ ਵਾਇਰ ਰੈਂਕ 'ਤੇ ਹੀ ਰੱਖ ਦਾਂਗੇ ਵੀ ਜਿਹੜੀ ਚਾਸਣੀ ਹੈ ਜਿਹੜੀ ਸਾਰੀ ਨਾ। ਇੱਕ ਵਾਰੀ ਤਾਂ ਆਪਾਂ ਇੱਕ ਟ੍ਰੇ ਦੇ ਵਿੱਚ ਹੀ ਕੱਢ ਲਾਂਗੇ, ਫਿਰ ਮੈਂ ਰੈਕ ਦੇ ਉੱਪਰ ਰੱਖਦੀ ਸੀ ਵੀ ਚਾਸਣੀ ਹੈ ਜਿਹੜੀ ਸਾਰੀ ਫਾਲਤੂ ਚਾਸਣੀ ਨੀਚੇ ਆ ਜਾਵੇ ਤਾਂ ਉੱਤੇ ਸਿਰਫ ਇੱਕ ਹਲਕੀ ਜਿਹੀ ਕੋਟਿੰਗ ਹੀ ਰਹਿ ਜਾਵੇ। ਬਾਕੀ ਵੀ ਉਸੇ ਤਰੀਕੇ ਨਾਲ ਹੀ ਆਪਾਂ ਲਾਈਟ ਹਲਕੀ ਜਿਹੀ ਆਂਚ 'ਤੇ ਹੀ ਮੱਧਮ ਆਂਚ 'ਤੇ ਹੀ ਆਪਾਂ ਪਕਾਈਆਂ, ਸਾਰੀਆਂ ਫਰਾਈ ਕਰ ਲਈਆਂ ਆਪਾਂ ਗੁਜੀਆ। ਇਸ ਤਰ੍ਹਾਂ ਆਪਾਂ ਰੈਕ ਦੇ ਉੱਤੇ ਰੱਖਤੀਆਂ ਸੀ ਵੀ ਜਿਹੜੀ ਐਕਸਟਰਾ ਚਾਸ਼ਣੀ ਹੈ ਉਹ ਨੀਚੇ ਟ੍ਰੇ ਦੇ ਵਿੱਚ ਹੀ ਚਲੀ ਜਾਵੇ। ਜੇ ਆਪਾਂ ਮਾਰਕੀਟ 'ਚੋਂ ਇੰਨੀ ਗੁਜੀਆ ਲਈਏ ਤਾਂ ਕਾਫੀ ਮਹਿੰਗੀ ਵੀ ਮਿਲਦੀ ਹੈ, ਤਿਉਹਾਰਾਂ ਦੇ ਮੌਸਮ ਦੇ ਵਿੱਚ ਫਿਰ ਮਿਲਾਵਟ ਵੀ ਬਹੁਤ ਹੁੰਦੀ ਹੈ, ਤਾਂ ਘਰੇ ਬਣਾਓ, ਹੱਥ ਦੀ ਸਾਫ਼ ਸੁਥਰੀ ਬਣਾਓ, ਵਧੀਆ ਬਣਾਓ, ਨਾਲੇ ਸਸਤੀ ਪਾਓ। ਆਪਣੀ ਹੋਲੀ ਸਪੈਸ਼ਲ ਗੁਜੀਆ ਬਣ ਕੇ ਰੈਡੀ ਹੈ। ਥੋੜੀਆਂ ਮੈਂ ਚਾਸਣੀ ਵਾਲੀਆਂ ਬਣਾਈਆਂ, ਥੋੜੀਆਂ ਮੈਂ ਵਿਦਾਊਟ ਚਾਸਣੀ ਤੋਂ ਬਣਾਈਆਂ, ਤਾਂ ਮਾਵਾ ਗੁਜੀਆ ਬਣ ਕੇ ਆਪਣੇ ਕੋਲ ਰੈਡੀ ਹੈ। ਵੀਵਰਸ, ਅਗਰ ਮੇਰੀ ਅੱਜ ਦੀ ਵੀਡੀਓ ਤੁਹਾਨੂੰ ਪਸੰਦ ਆਉਂਦੀ ਹੈ ਤਾਂ ਇਹਨੂੰ ਲਾਈਕ ਕਰਨਾ, ਫੈਮਿਲੀ ਫਰੈਂਡ ਦੇ ਨਾਲ ਸ਼ੇਅਰ ਕਰਨਾ, ਔਰ ਜੋ ਵੀਵਰਸ ਮੇਰੇ ਚੈਨਲ 'ਤੇ ਫਸਟ ਟਾਈਮ ਵੀਡੀਓ ਵੇਖ ਰਹੇ ਆ, ਪਲੀਜ਼ ਉਹਨਾਂ ਨੂੰ ਰਿਕੁਐਸਟ ਆ ਵੀ ਮੇਰੇ ਚੈਨਲ ਨੂੰ ਵੀ ਸਬਸਕ੍ਰਾਈਬ ਜ਼ਰੂਰ ਕਰ ਲੈਣਾ, ਔਰ ਘੰਟੀ ਵਾਲਾ ਬਟਨ ਆਲ 'ਤੇ ਪ੍ਰੈਸ ਕਰਨਾ ਤਾਂ ਕਿ ਮੇਰੀ ਆਉਣ ਵਾਲੀ ਨੈਕਸਟ ਵੀਡੀਓਜ਼ ਦੀ ਨੋਟੀਫਿਕੇਸ਼ਨ ਵੀ ਤੁਹਾਡੇ ਤੱਕ ਜਲਦ ਤੋਂ ਜਲਦ ਪਹੁੰਚ ਸਕੇ, ਔਰ ਮੈਨੂੰ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸਣਾ ਵੀ ਤੁਹਾਨੂੰ ਮੇਰੀ ਅੱਜ ਦੀ ਵੀਡੀਓ ਕਿਸ ਤਰ੍ਹਾਂ ਦੀ ਲੱਗੀ। ਮੇਰੀ ਸਾਰੀ ਵੀਡੀਓ ਵੇਖਣ ਲਈ ਤੁਹਾਡਾ ਬਹੁਤ ਬਹੁਤ ਥੈਂਕ ਯੂ।